पंजाब के लोगों की अपनी पार्टी आम आदमी पार्टी सो पिछलिया सरकार जी 10 साल की खज्जल खुआरी सी वो मान सरकार ने खत्म की। पिछलिया सरकार हमेशा ही झूठे दावे झूठे वादे करदिया रही, पंजाबियों परेशान किया जा रहा। सो 3 सितंबर को असी विधानसभा के मुख्यमंत्री पंजाब सरदार कौर सिंह मान जी असी एक बिल सरकार बिल लैके आई। सो बिल पास किया गया। सो मान जो गवर्नर साहब का धन्यवाद जिन्होंने उस बिल नू पास सहमति दी। सो जिस को 31 जुलाई 2024 तक के गैर कानूनी 500 वर्ग गज तक के प्लाट सीगे उन्होंने होर कोई भी बयाना एग्रीमेंट पावर ऑफ अटॉर्नी उन्होंने NOC वाली जी शर्त हटा दी गई उन्होंने रिश्तियां हो गई। सो गैर कानूनी जीडिया कलोनिया पंजाब चल रही थी उन्होंने ठालन होंगी पवेगी। ये जोड़े पंजाब के भोले भाले लोग जोड़े इलीगल कलोनिया प्लाट लै बैठे से घर लै बैठे से बिजली मीटर लगन की प्रॉब्लम आ रही थी रजिस्ट्री नहीं हो रही थी। सो उन्होंने यह सहूलत देंदे हुए मुख्यमंत्री पंजाब सरदार कौर सिंह मान जी ने दिवाली का तोहफा दिता। सो आने वाले टाइम पर जिहड़ियां इलीगल कलोनिया चल रही उन्होंने पूरी नक्त जिमें कार्रवाई चल रही है कार्रवाई उस तरह चलती रहेगी। शहर की प्लानिंग डिवेलपमेंट तरीके होगी। सो मैं पंजाब के सारे भरावान यह बधाई भी दिना तो नाल बेनती करता कि यह जी NOC तो बिना थोड़ी रजिस्ट्री नहीं हो रही थी उन्होंने जल्दी करवा लिया जाए। लोगों की सरकार है लोगों के फैसले वाली चलेगी। सो मुख्यमंत्री पंजाब सरदार कौर सिंह मान जी आम लोगों की वड्डी राहत है जिसने भोले भाले लोगों का पैसा बर्बाद नहीं होगा। सो भविख में गैर कलोनिया विकसित होने पर सख्त पाबंदी होगी। सो मैं मुख्यमंत्री पंजाब का पंजाब वासियों को भी धन्यवाद करता पंजाब वासियों को बहुत बहुत मुबारकबाद दिना। सो मीडिया वाले वीरों का भी बहुत धन्यवाद। सो अज सारे भरा पहुंचे तो ही चैनल रही ये खबर लोगों तक पहुँचेगी लोगों जी NOC की प्रॉब्लम सी वो खत्म होगी। सो मैं इन्हें कहता तो सारे का धन्यवाद। ये कदों तो लागू हो गया सर? हफ्ते का प्रोसीजर रह गया जी, हफ्ते के बाद अपना दिवाली तो बाद चालू हो गया। दिवाली तो बाद NOC हफ्ता लगा लो मतलब 10 नवंबर तो स्टार्ट हो नोटिफिकेशन जारी होने एक हफ्ता हफ्ता 10 दिन लग जाते हैं। अफसर साहबान बैठे इन्होंने यही दसिया कि इनू अब तक प्रोसीजर है। एक पहला हाई कोर्ट ਦੇ ਵਿੱਚ ਵੀ ਸੀ ਇਹਦੇ ਬਾਰੇ ਨੂੰ ਚੈਲੰਜ ਕਰਦੀ ਸੀ ਕਿ ਕੋਈ ਉਹਦੇ ਬਾਰੇ ਗਵਰਨਰ ਸਾਹਿਬ ਨੇ ਹਾਂ ਚਲੋ ਹਾਂ ਸੈਸ਼ਨ ਚ ਲੈ ਬਜਟ ਵਿੱਚ ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਤੇ ਹੁਣ ਤੱਕ ਵੀ ਇਹੋ ਜਿਹਾ ਪ੍ਰੋਬਲਮ ਰਹੀ ਇਹਦੇ ਚ ਜੀ ਕਈ ਤਹਿਸੀਲਦਾਰਾਂ ਨਾਲ ਜਦੋਂ ਗੱਲ ਕਰੀ ਸੀ ਜਾਂ ਤੁਹਾਨੂੰ ਡਿਸੀਜਨ ਹੋਇਆ ਸੀ ਚਲੋ ਉਹਨੂੰ ਗਵਰਨਰ ਨੇ ਮਨਜ਼ੂਰੀ ਦੇ ਦਿੱਤੀ ਆ ਪਰ ਉਹ ਕਹਿੰਦੇ ਸੀ ਵੀ ਜਦੋਂ ਇਹਦੇ ਤੇ ਬਕਾਇਦਾ ਤੌਰ ਤੇ ਜਦੋਂ ਤੱਕ ਪ੍ਰੈਸ ਨੋਟਿਸ ਜਾਰੀ ਨਹੀਂ ਹੁੰਦੀਆਂ ਹੈਗੀਆਂ ਤੇ ਜਿਹੜਾ ਹਾਈ ਕੋਰਟ ਵਾਲਾ ਜਿਵੇਂ ਇੱਕ ਕਿਹਾ ਉਹਨਾਂ ਨੇ ਜੱਪੀ ਜੀ ਨੇ ਤੇ ਹਾਈ ਕੋਰਟ ਵਾਲਾ ਮਸਲਾ ਉਹਨੇ ਕਿਹਾ ਕਿ ਰੁਕਾ ਕੇ ਜਦੋਂ ਵਿਧਾਨ ਸਭਾ ਦੇ ਬਿੱਲ ਪਾਸ ਹੋ ਗਿਆ ਗਵਰਨਰ ਸਾਹਿਬ ਨੇ ਸਹਿਮਤੀ ਦੇ ਦਿੱਤੀ ਤਸਵੀਰਦਾਰ ਸਾਹਿਬਾਨ ਸਰਕਾਰ ਦੇ ਨਾਲ ਨੇ ਜਿਵੇਂ ਸਰਕਾਰ ਦੀ ਮਨਜ਼ੂਰੀ ਹੋ ਗਈ ਤੇ ਰਿਸ਼ਤਿਆਂ ਦੀ ਪ੍ਰੋਬਲਮ ਨਹੀਂ ਆਉਂਦੀ ਹੋਏ ਸਾਰਿਆਂ ਦੀਆਂ ਹੋਣਗੀਆਂ ਪਰ ਹੁਣ ਵੀ ਆ 500 ਵਜੇ ਤੱਕ ਵੀ ਜਿਹਨਾਂ ਦੇ ਕੋਲ ਬਿਆਨੇ ਆ ਜਿਹਨਾਂ ਦੇ ਕੋਲ ਐਗਰੀਮੈਂਟ ਹੈ ਜਾਂ ਕੋਈ ਪਾਵਰ ਆਫ ਅਟਾਰਨੀ ਹੈ ਉਹਨਾਂ ਸਾਰਿਆਂ ਦੇ ਲਈ ਇਹ ਸਹੂਲਤ ਦਿੱਤੀ ਗਈ। ਗੈਰ ਕਾਨੂੰਨੀ ਕਲੋਨੀਆਂ ਬਹੁਤ ਵੱਡੇ ਲੈਵਲ 'ਤੇ ਹੈਗੀਆਂ ਤੁਸੀਂ ਜਿਹੜਾ ਹੈਗਾ ਅੰਕੜਾ ਦਿੱਤਾ ਵੀ ਹੈਗਾ ਉਹਦੇ ਵਿੱਚ ਜਿਹੜੀ ਡਿਵੈਲਪਮੈਂਟ ਆ ਜਿਹੜਾ ਕਿ ਕਲੋਨੇਜਰਾਂ ਨੇ ਜਿੰਨੀ ਪਿਛਲੀਆਂ ਚਾਹੇ ਤੁਸੀਂ ਸਰਕਾਰਾਂ ਨਾਲ ਮੰਨ ਲਓ ਚਾਹੇ ਬਿਊਰੋਕਰੇਟਸ ਨਾਲ ਅਫਸਰਾਂ ਨਾਲ ਕਰਕੇ ਧੜਾ ਧੜ ਘੱਟ ਦਿੱਤੀਆਂ ਉਹਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਕਿਉਂਕਿ ਸਰਕਾਰ ਨੂੰ ਜਿਹੜੀਆਂ ਸਾਰੀਆਂ ਸਹੂਲਤਾਂ ਦੇਣੀਆਂ ਪੈਣੀਆਂ ਉਹਨਾਂ ਲੋਕਾਂ ਨੂੰ ਜਿਹੜੀ NOC ਵਾਲੀ ਸਹੂਲਤ ਹੈ ਪੰਜਾਬੀਆਂ ਦੇ ਲਈ ਹੈ ਜਿਹਨਾਂ ਦੇ ਲਈ ਜਿਹਨਾਂ ਨੇ ਇਲੀਗਲ ਕਲੋਨੀਆਂ ਦੇ ਵਿੱਚ ਘਰ ਲੈਂਦੇ ਪਲਾਟ ਲੈਂਦੇ ਪਰ ਜਿਹੜੀ ਜਾਇਜ਼ ਇਲੀਗਲ ਕਲੋਨੀਆਂ ਕੱਟੀਆਂ ਗਈਆਂ ਜਾਂ ਕੱਟੀਆਂ ਜਾ ਰਹੀਆਂ ਉਹਨਾਂ ਨੂੰ ਅਸੀਂ ਉੱਤੇ ਪੂਰੀ ਕਾਰਵਾਈ ਹੋਏਗੀ ਕਾਰਵਾਈ ਚੱਲ ਵੀ ਰਹੀ ਹੈ ਅਤੇ ਕਾਰਵਾਈ ਹੁੰਦੀ ਰਹੇਗੀ ਉਹਨਾਂ ਨੂੰ ਨੱਥ ਪਾਈ ਜਾਵੇ ਪੰਜਾਬੀ ਦੇ ਵਿੱਚ ਵੀ ਉਹਨਾਂ ਨੂੰ ਜਿਹੜੀ ਆ ਇਲੀਗਲ ਕਲੋਨੀਆਂ ਨਜਾਇਜ਼ ਕਲੋਨੀਆਂ ਕੱਟਣ ਵਾਲਿਆਂ ਨੂੰ ਪੂਰੀ ਨੱਥ ਪਾਈ ਜਾਵੇ। ਸਰ ਇਹਨਾਂ ਰੈਵਨਿਊ ਦਾ ਕਿੰਨਾ ਘਾਟਾ ਹੋਏਗਾ ਕਿਉਂਕਿ NOC ਜਿਹੜੀ ਵੀ ਹੁੰਦੀ ਸੀ ਕਾਰਪੋਰੇਸ਼ਨ ਦੇ ਵਿੱਚ NOC ਹੁੰਦੀ ਉਹਨੂੰ ਇੱਕ ਰੇਟ ਸੀ ਕਿ ਇਸ ਰੇਟ ਦੇ ਪ੍ਰੋਪਰਟੀ NOC ਜਿਹੜੀ ਦਿੱਤੀ ਜਾਏਗੀ ਉਹਦੇ ਰੇਟ ਪੰਜਾਬ ਦੇ ਲੋਕਾਂ ਦੀ ਖੱਜਲ ਖੁਆਰੀ ਖਤਮ ਕੀਤੀ ਹੈ। ਰੈਵਨਿਊ ਥੋੜ੍ਹਾ ਜਿਹਾ ਮੇਰਾ ਟਾਈਮ ਜਿਵੇਂ ਸਰਕਾਰ ਕਹੇਗੀ ਮੁੱਖ ਮੰਤਰੀ ਪੰਜਾਬ ਸਰਦਾਰ ਕੌਰ ਸਿੰਘ ਮਾਨ ਜੀ ਦਾ
ਹੁਕਮ ਹੋਏਗਾ ਜਿੰਨਾ ਟਾਈਮ ਮਿਲੇਗਾ ਉਸ ਟਾਈਮ ਤੋਂ ਬਾਅਦ ਜਿਹੜੇ ਲੋਕ ਹੈ ਜਦੋਂ ਉਹਨਾਂ ਨੂੰ ਐਡੀ ਵੱਡੀ ਸਹੂਲਤ ਦਿੱਤੀ ਗਈ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣੀ ਪਲਾਟ ਆਪਣਾ ਘਰ ਰੈਗੂਲਰ ਕਲੋਨੀ ਦੇ ਵਿੱਚ ਹੀ ਲਿਆ ਜਾਊਗਾ ਉਹਦੇ ਨਾਲ ਦੇਖੋ ਰੈਵਨਿਊ ਵਧੇਗਾ ਅੱਜ ਤੱਕ ਜਿਹੜੀਆਂ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਜਿਹੜੇ ਲੋਕ ਝੇਲਦੇ ਪਏ ਆ ਲੋਕ ਪਰੇਸ਼ਾਨ ਆ ਤਹਿਸੀਲਾਂ ਦੇ ਵਿੱਚ ਧੱਕੇ ਖਾ ਰਹੇ ਸੀ ਵਿਚਾਰੇ ਪ੍ਰਸ਼ਾਸਨ ਸਮਝ ਨਹੀਂ ਆਉਂਦੇ ਸੀ ਜਾ ਕੇ ਰਿਸ਼ਤੀਆਂ ਦੇ ਖੇੜੇ ਕੱਢਦੇ ਸੀ ਉਹਨਾਂ ਲੋਕਾਂ ਨੂੰ ਸਹੂਲਤ ਬਹੁਤ ਵੱਡੀ ਸਹੂਲਤ ਮਿਲੀ ਹੈ ਅਤੇ ਆਉਣ ਵਾਲੇ ਜਿਹੜੇ ਪੰਜਾਬੀ ਹਰ ਪੰਜਾਬੀ ਦੀ ਹਰ ਮੁਲਾਜ਼ਮ ਦੀ ਹਰ ਰਿਕਸ਼ਾ ਚਾਲਕ ਤੱਕ ਦੀ ਸੋਚ ਹੁੰਦੀ ਹੈ ਕਿ ਮੇਰਾ ਆਪਣਾ ਘਰ ਹੋਵੇ ਉਹ ਘਰ ਆਉਣ ਵਾਲੇ ਹੁਣ ਸ਼ੁਰੂਆਤ ਹੋ ਗਈ ਹੈ ਅਤੇ ਆਪਣਾ ਘਰ ਉਹਨਾਂ ਦਾ ਰੈਗੂਲਰ ਕਲੋਨੀਆਂ 'ਚ ਹੋਵੇਗਾ ਅਸੀਂ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਸ਼ਹਿਰੀ ਡਿਵੈਲਪਮੈਂਟ ਵੱਲੋਂ ਅਸੀਂ ਪੂਰਾ ਕੈਂਪ ਲਗਾਇਆ ਗਿਆ ਰੈਗੂਲਰ ਕਲੋਨੀਆਂ 51 ਜਿਹੜੀਆਂ ਫੈਲਾਂ ਰੁਕੀਆਂ ਸੀ ਉਹ ਕੱਢੀਆਂ ਨਵੰਬਰ ਦੇ ਵਿੱਚ ਫਿਰ ਕੈਂਪ ਲਗਾ ਰਹੇ ਹਾਂ ਬਿਨਾਂ ਜਿਹੜੇ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਘਰਾਂ ਦਾ ਰੈਵਨਿਊ ਵੱਧਦਾ ਸੀ ਜਿਹਨਾਂ ਦੀਆਂ ਜੇਬਾਂ ਭਰਦੀਆਂ ਸੀ ਸੋ ਉਹ ਕੈਂਪ ਲਗਾ ਕੇ ਸਾਰੀ ਆਮ ਸਹੂਲਤ ਜਨਤਾ ਨੂੰ ਬਿਨਾਂ 1 ਰੁਪਿਆ ਲਏ ਪੰਜਾਬ ਦੇ ਕਾਨੂੰਨ ਨਜ਼ਰਾਂ ਦਾ ਬਿਲਡਰਾਂ ਦਾ ਉਹ ਕੰਮ ਕੀਤਾ ਗਿਆ ਨਵੰਬਰ ਦੇ ਵਿੱਚ ਫਿਰ ਕਰ ਰਹੇ ਹਾਂ ਜਨਵਰੀ 'ਚ ਫਿਰ ਕਰ ਰਹੇ ਹਾਂ ਅਤੇ ਲੋਕ ਜਿਹੜੇ ਆ ਹੁਣ ਸਮਝ ਚੁੱਕੇ ਆ ਕਿ ਜਿਹੜਾ ਸਾਡਾ ਘਰ ਹੈ ਸਾਡਾ ਪਲਾਟ ਹੈ ਉਹ ਰੈਗੂਲਰ ਕਲੋਨੀ 'ਚ ਹੀ ਲੈਣਾ ਪਸੰਦ ਕਰਦੇ ਆ ਤੋ ਜਿਸ ਦਿਨ ਦਾ ਆਪਾਂ ਕੈਂਪ ਲਾਇਆ ਤਾਂ ਬਹੁਤ ਸਾਰੀਆਂ ਕੌਲਾਂ ਪੰਜਾਬ 'ਚੋਂ ਆਈਆਂ NRI ਭਰਾ ਜਿਹੜੇ ਸਾਡੇ ਪੰਜਾਬ ਦੇ ਬਾਹਰ ਬੈਠੇ ਆ ਉਹਨਾਂ ਨੇ ਵੀ ਦੱਸਿਆ ਕਿ ਬਹੁਤ ਵੱਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਮ ਆਦਮੀ ਪਾਰਟੀ ਦਾ ਇਹ ਬਹੁਤ ਵੱਡਾ ਇੱਕ ਇਤਿਹਾਸਿਕ ਫੈਸਲਾ ਜਿਹੜਾ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ ਦੇਖੋ ਰੈਵਨਿਊ ਸਾਡੇ ਅਫਸਰ ਸਾਹਿਬ ਵੱਲ ਬੈਠੇ ਆ ਇਹਨਾਂ ਦੇ ਜਿਹੜੀ ਜੋ ਫਿਕਰ ਦੇਣਗੇ ਆਪਾਂ ਕਰ ਲਵਾਂਗੇ ਪਰ ਜਿਹੜਾ ਹੁਣ ਸਿਰਫ ਸਹੂਲਤ ਪੰਜਾਬੀਆਂ ਲਈ ਮੁਬਾਰਕਬਾਦ ਹੈ ਅਤੇ ਇਹਦੇ ਵਿੱਚ ਰੈਵਨਿਊ ਨੂੰ ਇੱਕ ਸਾਈਡ 'ਤੇ ਕਰਕੇ ਪੰਜਾਬੀਆਂ ਨੂੰ ਸਹੂਲਤ ਦਿੰਦੇ ਹੋਏ ਪੰਜਾਬ ਵਾਸੀਆਂ ਨੂੰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਤੰਗੀਆਂ ਦਿੱਤੀਆਂ ਪਰੇਸ਼ਾਨੀਆਂ ਦਿੱਤੀਆਂ ਉਹਨੂੰ ਮੁੱਖ ਮੰਤਰੀ ਪੰਜਾਬ ਨੇ ਇੱਕ ਸਹੂਲਤ ਦਿੱਤੀਆਂ ਰੈਵਨਿਊ ਲਈ ਅਸੀਂ ਲੱਗੇ ਹੋਏ ਹਾਂ ਰੈਵਨਿਊ ਵੀ ਵੱਧ ਰਿਹਾ ਪੰਜਾਬ ਦਾ ਜਿੰਨਾ ਇਹਨਾਂ ਸਰਕਾਰਾਂ ਦੇ ਟਾਈਮ 'ਤੇ ਰੈਵਨਿਊ ਸਰਕਾਰ ਨੂੰ ਆਇਆ ਮੈਂ ਵਾਅਦਾ ਕਰਦਾ ਕਿ ਉਹਦੇ ਤੋਂ ਕਈ ਗੁਣਾ ਵੱਧ ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹਾਂਜੀ ਡੇਟ ਦੇ ਵਿੱਚ ਜਿੰਨਾ ਕੁ ਟਾਈਮ ਸਾਨੂੰ ਗਵਰਨਰ ਹਾਊਸ ਲੈਟਰ ਪਈ ਰਹੀ ਜਾਂ ਲੇਟ ਹੋ ਗਿਆ ਇਹ ਉਹ ਟਾਈਮ ਦੇਵਾਂਗੇ ਪੰਜਾਬੀਆਂ ਦੇਖੋ ਆਸ ਹੈ ਕਿ 31 ਦਸੰਬਰ ਤੱਕ ਜੇ ਪੰਜਾਬ ਦੇ ਲੋਕਾਂ ਦੇ ਲਈ ਮੁੱਖ ਮੰਤਰੀ ਪੰਜਾਬ ਇੰਨਾ ਵੱਡਾ ਫੈਸਲਾ ਲੈ ਸਕਦੀ ਹੈ ਅਤੇ ਜੇ ਥੋੜ੍ਹੇ ਬਹੁਤ ਰਹਿ ਵੀ ਜਾਣਗੇ ਅਤੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਕਿ ਹੋਰ ਵੀ ਡੇਟ ਵਧਾ ਸਕਦੇ ਕੋਲੋਨਾਈਜ਼ਰਸ ਦੇ ਨਾਲ ਮੀਟਿੰਗ ਹੋਈ ਹੈ ਕੋਈ ਕਿਉਂਕਿ ਉਹ ਹਮੇਸ਼ਾ ਇਹ ਕਹਿੰਦੇ ਕਿ ਪਾਪਰਾ ਐਕਟ ਦੇ ਅਧੀਨ ਸਾਨੂੰ ਜ਼ਿਆਦਾ ਕਾਰਵਾਈਆਂ ਜਿਹੜੀਆਂ ਕੀਤੀਆਂ ਜਾਂਦੀਆਂ ਕਿਆ ਉਹਨਾਂ ਦੇ ਨਾਲ ਮੀਟਿੰਗ ਕਰਕੇ ਰੇਰਾ ਜਾਂ ਪਾਪਰਾ ਐਕਟ ਜਿਹੜਾ ਉਹਦੇ ਮੁਤਾਬਕ ਉਹਨਾਂ ਨੂੰ ਕੰਮ ਕਰਨ ਲਈ ਕੋਈ ਮੀਟਿੰਗਸ ਵਗੈਰਾ ਕੀਤੀਆਂ ਜਾਣਗੀਆਂ ਤਾਂ ਕਿ ਗੈਰ ਕਾਨੂੰਨੀ ਕਲੋਨੀਆਂ ਆਲਰੇਡੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਵੀ ਰਹਿਣਗੀਆਂ ਪਾਪਰ ਐਕਟ ਦੇ ਹਿਸਾਬ ਨਾਲ ਹੀ ਸਾਰੇ ਕੰਮ ਹੋਣਗੇ ਕਲੋਨਾਈਜ਼ਰ ਬਿਲਡਰ ਸਾਰੇ ਖੁਸ਼ ਹੈ ਅਤੇ ਉਹਨਾਂ ਨੂੰ ਹੋਰ ਖੁਸ਼ੀ ਮੰਤਰੀ ਸਾਹਿਬ ਬਹੁਤ ਸਾਰੀਆਂ ਜਿਹੜੇ ਲੋਕਾਂ ਦੀਆਂ ਕਲੋਨੀਆਂ ਬਣੀਆਂ ਨੇ ਮੰਤਰੀ ਸਾਹਿਬ ਬਹੁਤ ਸਾਰੇ ਲੋਕਾਂ ਦੇ ਘਰ ਬਣੇ ਨੇ ਉਹਨਾਂ ਦੇ ਵਿੱਚ ਮੀਟਰ ਨਹੀਂ ਲੱਗੇ ਹੋਏ ਬਹੁਤ ਸਾਰੇ ਲੋਕਾਂ ਮੀਟਰ ਨਹੀਂ ਲੱਗੇ ਹੁਣ ਮੀਟਰ ਲੱਗ ਜਾਣਗੇ ਕਾਨੂੰਨ ਪਾਸ ਕੀਤਾ ਗਿਆ ਇਹਦੇ ਵਿੱਚ ਜਿਹੜੇ ਲੋਕਾਂ ਦੇ ਰਿਸ਼ਤੀਆਂ ਨਹੀਂ ਹੋਈਆਂ ਸੀ ਉਹਨਾਂ ਦੇ ਮੀਟਰ ਵੀ ਨਹੀਂ ਲੱਗ ਰਹੇ ਸੀ ਇਹਦੇ ਵਿੱਚ ਉਹਦੇ ਮੀਟਰ ਵੀ ਲੱਗਣਗੇ ਉਹਨਾਂ ਨੂੰ ਰਿਸ਼ਤੀਆਂ ਦੇ ਨਾਲ ਨਾਲ ਜਿਹੜੀਆਂ ਵੀ ਪਾਣ ਵਾਟਰ ਸਪਲਾਈ ਦਾ ਕਨੈਕਸ਼ਨ ਮਿਲੂਗਾ ਸੀਵਰੇਜ ਦਾ ਕਨੈਕਸ਼ਨ ਮਿਲੂਗਾ ਪਰ ਜਿਹੜਾ ਦੇ ਮੀਟਰਾਂ ਦੀ ਮੇਨ ਪ੍ਰੋਬਲਮ ਸੀ ਉਹ ਮੀਟਰ ਲਗਾ ਕੇ ਦਵਾਂਗੇ ਸਰਕਾਰ ਸਹੂਲਤ ਹੈਗੀ ਕੈਸੇ ਅੱਜ ਦੀ ਮੇਰੀ ਬੇਨਤੀ ਹੈ ਕਿ ਅੱਜ ਜਿਹੜੇ ਤੁਹਾਡੇ ਕਹਿ ਰਹੇ ਹੋ ਮੈਂ ਕਹਿ ਦਿੰਦਾ ਪੰਜਾਬੀਆਂ ਨੂੰ ਕਿ ਇਹ ਵੀ ਪਰਾਲੀ ਸਾੜਨ ਨਾਲ ਦੇਖੋ ਵਾਤਾਵਰਨ ਖਰਾਬ ਹੁੰਦਾ ਪਰ ਮੈਂ ਅੱਜ ਦੀ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਦੀ ਜਿਹੜੀ NOC ਦੇ ਉੱਤੇ ਮੈਂ ਤੁਹਾਨੂੰ ਸਾਰਿਆਂ ਨੂੰ ਤੰਗ ਵੀ ਕੀਤਾ ਤੁਸੀਂ ਆਏ ਤੁਹਾਡਾ ਧੰਨਵਾਦ ਅਤੇ ਪਰਾਲੀ ਦਾ ਜਿਹੜਾ ਸਾੜਨ ਦਾ ਪੰਜਾਬੀਆਂ ਨੂੰ ਪਹਿਲਾਂ ਤੋਂ ਸਰਕਾਰ ਲੱਗੀ ਹੋਈ ਹੈ ਅਤੇ ਬਹੁਤ ਫਰਕ ਵੀ ਪਿਆ ਪੰਜਾਬੀ ਸਾੜ ਨਹੀਂ ਰਹੇ ਪਰ ਬਦਨਾਮ ਜ਼ਰੂਰ ਦਿੱਤਾ ਜਾਂਦਾ ਮੁੰਡੀਆ ਜੀ ਜਿਵੇਂ ਮੇਰੇ ਸਾਥੀ ਨੇ ਪੁੱਛਿਆ ਰੈਵਨਿਊ ਦੀ ਗੱਲ ਪਿੱਛੇ ਜੇ ਗਲਾਡਾ ਨੇ ਬਹੁਤ ਸਾਰੇ ਜਿਹੜੇ ਇਲੀਗਲ ਕਲੋਨੀਆਂ ਕੱਟ ਰਹੇ ਸੀ ਉਹਨਾਂ ਨੂੰ ਨੋਟਿਸ ਵੀ ਭੇਜੀ ਕਿ ਉਹ ਆਂਕੜਾ